ਪੁਰਾਣੇ ਜ਼ਮਾਨੇ ਅੰਦਰ ਜਦੋਂ ਲੋਕੀ ਇੱਕ ਥਾਂ ਤੋਂ ਦੂਜੀ ਥਾਂ ਤੇ ਸਫ਼ਰ ਕਰਦੇ ਸਨ ਤੇ ਉਹ ਆਪਣੇ ਪੈਸੇ ਤੇ ਰਕਮ ਲੁਕਾ ਕੇ ਰੱਖਦੇ ਸਨ ਤਾਂ ਜੇ ਆਉਂਦਿਆਂ ਜਾਂਦਿਆਂ ਉਹ ਗਵਾਚ ਨਾ ਜਾਵੇ ਜਾਂ ਫਿਰ ਰਾਹ ਦੇ ਵਿੱਚ ਕਿਸੇ ਚੋਰ ਲੁਟੇਰਿਆਂ ਦੇ ਹੱਥੇ ਨਾ ਚੜ ਜਾਏ। ਪਰ ਜਿਵੇਂ ਜਿਵੇਂ ਸਾਇੰਸ ਨੇ ਤਰੱਕੀ ਕੀਤੀ ਹੈ, ਜਿਵੇਂ ਜਿਵੇਂ ਵੇਲਾ ਲੰਘਿਆ, ਇਹ ਸਾਰੀਆਂ ਔਕੜਾਂ ਟੈਕਨੋਲੋਜੀ ਰਾਹੀਂ ਆਪੇ ਮੁੱਕ ਗਈਆਂ। ਜਿਵੇਂ ਅੱਜ ਸਾਡੀ ਜੇਬ ਦੇ ਵਿੱਚ ਪੈਸਾ ਹੋਵੇ ਜਾਂ ਨਾ ਹੋਵੇ, ਸਾਡੇ ਕੋਲ ਏਟੀਐਮ ਕਾਰਡ ਜ਼ਰੂਰ ਹੁੰਦਾ ਹੈ। ਯਾਨੀ ਨਿੱਕਾ ਜਿਹਾ ਕਾਰਡ ਤੁਸੀਂ ਕਿਸੇ ਵੀ ਬੈਂਕ ਦੀ ਮਸ਼ੀਨ ਦੇ ਵਿੱਚ ਪਾਓ ਤੇ ਆਪਣੀ ਮਰਜ਼ੀ ਦੀ ਰਕਮ ਉੱਥੋਂ ਕਢਾ ਸਕਦੇ ਹੋ। ਆਸਾਨੀ ਤੇ ਹੈ, ਪਰ ਇਹਦੇ ਬਾਰੇ ਕੁਝ ਅਜਿਹੀਆਂ ਗੱਲਾਂ ਨੇ ਜਿਹਦੇ ਬਾਰੇ ਜਾਣਕਾਰੀ ਤੁਹਾਡੇ ਲਈ ਬੜੀ ਇੰਟਰਸਟਿੰਗ ਹੋਵੇਗੀ। ਉਹਨਾਂ ਇੰਟਰਸਟਿੰਗ ਗੱਲਾਂ ਦੇ ਵਿੱਚੋਂ ਜਿਹੜੀ ਗੱਲ ਅੱਜ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਉਹ ਹੈ ਭਈ ਏਟੀਐਮ ਕਾਰਡ ਦਾ ਜਿਹੜਾ ਪਿੰਨ ਕੋਡ ਹੈ ਉਹ ਸਿਰਫ ਚਾਰ ਹਿੰਸਿਆਂ ਦਾ ਕਿਉਂ ਹੈ। ਅਸੀਂ ਤੁਹਾਨੂੰ ਇਹਦੀ ਰੀਜ਼ਨ ਦੱਸਦੇ ਹਾਂ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਏਟੀਐਮ ਐਬਰੀਵੇਸ਼ਨ ਹੈ ਆਟੋਮੈਟਿਕ ਟੈਲਰ ਮਸ਼ੀਨ ਦਾ। ਤੁਸੀਂ ਜੇ ਆਪਣੇ ਰੁਪਏ ਪੈਸੇ ਦੇ ਮਾਮਲੇ ਦੇ ਵਿੱਚ ਬਹੁਤੇ ਕੌਨਸ਼ੀਅਸ ਸੀ ਤੇ ਫਿਰ ਤੁਹਾਡੇ ਜ਼ਿਹਨ ਦੇ ਵਿੱਚ ਇਹ ਗੱਲ ਲਾਜ਼ਮੀ ਆਈ ਹੋਵੇਗੀ ਕਿ ਜਿੰਨੇ ਬਹੁਤੇ ਹਿੰਸੇ ਹੁੰਦੇ ਓਨਾ ਹੀ ਸਾਡਾ ਅਕਾਊਂਟ ਜ਼ਿਆਦਾ ਮਹਿਫੂਜ਼ ਰਹਿ ਸਕਦਾ ਸੀ। ਗੱਲ ਤੇ ਵੈਸੇ ਸੋਚਣ ਵਾਲੀ ਹੈ ਤੇ ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ, ਪਿੰਨ ਕੋਡ ਨੂੰ ਚਾਰ ਹਿੰਸਿਆਂ ਤੱਕ ਮਹਿਦੂਦ ਰੱਖਣ ਦਾ ਕਾਰਨ ਜਿਹੜਾ ਹੈ ਉਹ ਇੱਕ ਜ਼ਨਾਨੀ ਹੈ, ਉਹ ਇੱਕ ਫੀਮੇਲ ਹੈ। ਤੇ ਉਹ ਜ਼ਨਾਨੀ ਵੀ ਕੋਈ ਆਮ ਨਹੀਂ ਹੈ, ਬਲਕਿ ਜਿਹਨੇ ਏਟੀਐਮ ਇਜਾਦ ਕੀਤਾ ਉਹਦੀ ਘਰਵਾਲੀ ਹੈ। ਗੱਲ ਕੁਝ ਇਸ ਤਰ੍ਹਾਂ ਹੈ ਭਈ, ਅੱਜ ਤੋਂ ਕੋਈ 50 ਵਰੇ ਪਹਿਲੇ ਜੌਨ ਸ਼ੈਪਰਡ ਬੈਰਨ ਨਾਂ ਦਾ ਇੱਕ ਬਰਤਾਨਵੀ ਬੰਦਾ ਸੀ, ਜਿਹਦੇ ਜ਼ਿਹਨ ਦੇ ਵਿੱਚ ਇਹ ਖਿਆਲ ਆਇਆ ਭਈ ਮਸ਼ੀਨਾਂ 'ਚੋਂ ਅਸੀਂ ਦੂਜੀਆਂ ਸ਼ੈਵਾਂ ਜਿਵੇਂ ਚਾਕਲੇਟ ਕੱਢਦੇ ਹਾਂ, ਜਿਵੇਂ ਹੋਰ ਕੰਮਕਾਰ ਦੀਆਂ ਸ਼ੈਵਾਂ ਪੈਸੇ ਪਾ ਕੇ ਕੱਢੀ ਦੀਆਂ ਨੇ, ਇਸੇ ਤਰੀਕੇ ਦੇ ਨਾਲ ਬੈਂਕ ਦੇ ਪੈਸੇ ਕਿਉਂ ਨਹੀਂ ਕਢਵਾਏ ਜਾ ਸਕਦੇ। ਇਹ ਸੋਚ ਕੇ ਉਹਦੇ ਜ਼ਿਹਨ ਦੇ ਵਿੱਚ ਆਟੋਮੈਟਿਡ ਟੈਲਰ ਮਸ਼ੀਨ ਦਾ ਖਿਆਲ ਆਇਆ। ਉਹਨੇ ਇਹ ਏਟੀਐਮ ਮਸ਼ੀਨ ਤਿਆਰ ਕਰ ਲਈ ਤੇ 1967 ਦੇ ਵਿੱਚ ਲੰਡਨ ਦੇ ਵਿੱਚ ਪਹਿਲੀ ਵਾਰੀ ਏਟੀਐਮ ਮਸ਼ੀਨ ਜਿਹੜੀ ਸੀ ਉਹ ਲੱਗ ਗਈ। ਹੁਣ ਮਸ਼ੀਨ ਤੇ ਤਿਆਰ ਹੋ ਗਈ, ਦੂਜੀ ਔਕੜ ਇਹ ਸੀ ਭਈ ਇਹਨੂੰ ਫਰਾਡੀਏ ਲੋਕਾਂ ਦੇ ਕੋਲੋਂ ਕਿਸ ਤਰੀਕੇ ਦੇ ਨਾਲ ਬਚਾਇਆ ਜਾ ਸਕਦਾ ਹੈ। ਉਹਨੇ ਇਹਦਾ ਜਿਹੜਾ ਹੱਲ ਕੱਢਿਆ ਉਹ ਸੀ ਪਿੰਨ ਕੋਡ। ਉਹਨੇ ਉਸ ਮਸ਼ੀਨ ਲਈ 6 ਹਿੰਸਿਆਂ ਦਾ ਕੋਡ ਲੱਭਿਆ। ਇਹ 6 ਹਿੰਸੇ ਉਹ ਸੀ ਜਿਹੜੇ ਆਲਰੇਡੀ ਉਹਦੇ ਜ਼ਿਹਨ ਦੇ ਵਿੱਚ ਸਨ। ਜਦੋਂ ਉਹਨੇ ਇਹ ਕੋਡ ਆਪਣੀ ਘਰਵਾਲੀ ਨੂੰ ਦੱਸਿਆ, ਜਿਹੜੀ ਕਿ ਉਸ ਵੇਲੇ ਕਿਚਨ ਦੇ ਵਿੱਚ ਕੰਮ ਕਰ ਰਹੀ ਸੀ, ਤੇ ਉਹਨੇ ਕੋਡ ਸੁਣਦਿਆਂ ਹੀ ਆਖਿਆ ਭਈ ਇਹ ਤੇ ਬਹੁਤ ਲੰਬਾ ਹੈ, ਮੈਂ ਸਿਰਫ 4 ਹਿੰਸਿਆਂ ਦਾ ਕੋਡ ਜ਼ਿਹਨ ਦੇ ਵਿੱਚ ਰੱਖ ਸਕਦੀ ਹਾਂ। ਫਿਰ ਇਹ ਕੈਰੋਲਿਨ ਦੀ ਹੀ ਵਜ੍ਹਾ ਸੀ ਜਿਹਦੀ ਵਜ੍ਹਾ ਦੇ ਉੱਤੋਂ ਉਹਨੇ 4 ਡਿਜਿਟ ਦਾ ਪਿੰਨ ਕੋਡ ਉਸ ਮਸ਼ੀਨ ਵਾਸਤੇ ਐਡਜਸਟ ਕੀਤਾ ਤੇ ਹੌਲੀ ਹੌਲੀ ਇਹ 4 ਡਿਜਿਟ ਦਾ ਪਿੰਨ ਕੋਡ ਜਿਹੜਾ ਸੀ ਇੰਟਰਨੈਸ਼ਨਲ ਸਟੈਂਡਰਡ ਬਣ ਗਿਆ। ਯਾਨੀ ਤੁਸੀਂ ਆਖ ਸਕਦੇ ਹੋ ਕਿ ਜੌਨ ਸ਼ੈਪਰਡ ਦੀ ਘਰਵਾਲੀ ਕੈਰੋਲਿਨ ਦੀ ਕਮਜ਼ੋਰ ਮੈਮਰੀ ਦੀ ਵਜ੍ਹਾ ਦੇ ਉੱਤੋਂ ਇਹ 4 ਹਿੰਸਿਆਂ ਦਾ ਕੋਡ ਬਣਿਆ, ਜਿਹਨੂੰ ਅਸੀਂ ਸਾਰੇ ਹੀ ਆਸਾਨੀ ਦੇ ਨਾਲ ਜ਼ਿਹਨ ਦੇ ਵਿੱਚ ਰੱਖ ਸਕਦੇ ਹਾਂ। ਇਹ ਸੀ ਇੱਕ ਨਿੱਕੀ ਜਿਹੀ ਸਟੋਰੀ ਕਿ ਕਿਸ ਤਰੀਕੇ ਦੇ ਨਾਲ 4 ਹਿੰਸਿਆਂ ਦਾ ਪਿੰਨ ਕੋਡ ਇੱਕ ਆਲਮੀ ਸਟੈਂਡਰਡ ਬਣਿਆ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਹੋਵੇਗੀ।